ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਯੂਟਿਊਬ ਚੈਨਲ 'ਤੇ। ਅਤੇ ਅੱਜ ਆਪਾਂ ਵੀਡੀਓ ਬਣਾਉਣੀ ਆ ਆਪਣੇ ਲਸਣ ਦੀ, ਲਸਣ ਵਿਖਾਉਣੇ ਆ ਤੁਹਾਨੂੰ। ਹਾਂ ਦੇਖੋ ਆਪਣਾ ਲਸਣ, ਲਸਣ ਬਹੁਤ ਵਧੀਆ ਹੈ, ਤੁਹਾਨੂੰ ਮੈਂ ਵਿਖਾਉਣਾ ਮੋਢੇ 'ਤੇ। ਇਹ ਲਸਣ ਡੂੰਘਾ ਲਾਇਆ ਸੀ, ਪਹਿਲਾਂ ਤਾਂ ਕਦੇ ਇਹੋ ਜਿਹਾ ਲਸਣ ਨਹੀਂ ਹੋਇਆ। ਐਤਕੀ ਕਿਹੜਾ ਵੇਖਣ ਨੂੰ ਤਾਂ ਵਧੀਆ ਹੈ, ਫੇਰ ਪਤਾ ਲੱਗੂ ਪੱਟੇ ਤੋਂ। ਆਪਾਂ ਜਦੋਂ ਪੱਟਿਆ ਉਦੋਂ ਵੀ ਇਹਦੀ ਵੀਡੀਓ ਬਣਾਵਾਂਗੇ। ਇਹਦੇ 'ਚ ਗੰਦ ਨਹੀਂ ਹੁੰਦਾ, ਗੰਦ ਨਾ ਹੋਣ ਦਾ ਵੀ ਕਾਰਨ ਹੈ। ਆਹ ਵੇਖੋ ਕੋਈ ਟਾਵਾ ਬੂਝਾ, ਕੋਈ ਮੈਨਾ ਦਾ ਜਾਂ ਕੋਈ ਜੰਗਲੀ ਪਾਲਕ ਦਾ, ਆਹ ਮੈਂ ਵਿੱਚ ਫਿਰਦਾ ਲਸਣ ਦੇ। ਆਹ ਜਿਵੇਂ ਪਾਲਕ ਦਾ ਬੂਝਾ ਕੋਈ, ਐਂ ਕੋਈ ਟਾਵਾ ਹੁੰਦਾ, ਆਹ ਸਾਈਡ 'ਤੇ ਤਾਂ ਹੋ ਜਾਂਦਾ ਵੱਟਾਂ 'ਚ। ਇਹਦਾ ਮੈਂ ਤੁਹਾਨੂੰ ਦੱਸਦਾ ਕਾਰਨ ਕੀ ਹੈ। ਪਹਿਲਾਂ ਗੋਭੀ ਦੇ ਫੁੱਲ ਵੇਖ ਲਓ, ਪਿਛਲੇ ਸਾਲ ਤਾਂ ਉੱਗਰੇ ਸੀ ਸਾਰੇ ਵੀ, ਇਸ ਸਾਲ ਪਤਾ ਨਹੀਂ ਕੀ ਗੱਲ, ਪਤਾ ਨਹੀਂ ਤਾਂ ਕੋਈ ਬੀਜ ਨੁਕਸ ਸੀ, ਬੀਜ ਨਹੀਂ ਉੱਗਰਾ ਗੋਭੀ ਦਾ। ਕੁੱਟਾਂ ਵਟਾਵਾਂ ਉੱਗਰਿਆ ਵੇਖੋ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ 'ਚ ਘਾਹ ਕਿਉਂ ਨਹੀਂ ਉੱਗ ਰਿਹਾ। ਇਹਦੇ 'ਚ ਬਈ ਘਾਹ ਤਾਂ ਨਹੀਂ ਉੱਗ ਰਿਹਾ, ਜਦੋਂ ਲਸਣ ਬੀਜੀ ਸੀ ਲਾਈ ਸੀ ਉਦੋਂ ਅਸੀਂ ਤਿੰਨ ਤਿੰਨ ਉਂਗਲਾਂ ਇਹਦੇ ਵਿੱਚ, ਦੋ ਦੋ ਤਿੰਨ ਤਿੰਨ ਉਂਗਲਾਂ ਆ ਪਰਾਲੀ ਕੁਤਰ ਕੇ ਪਾਈ ਸੀ। ਆਹ ਦੇਖੋ ਇਹ ਗੰਦ ਨਹੀਂ ਉੱਗਰਨ ਦੀ, ਨਾ ਝੋਕਣ ਦੀ ਲੋੜ ਹੈ। ਪਰ ਜਦੋਂ ਆਪਾਂ ਲਾ ਕੇ ਪਹਿਲਾਂ ਪਾਣੀ ਲਾ ਦਿੰਦੇ ਹਾਂ, ਜਦੋਂ ਪਾਣੀ ਸੁੱਕ ਜੇ ਉਦੋਂ ਬਾਅਦ ਉੱਤੇ ਸਿੱਟ ਦੇ, ਤਿੰਨ ਤਿੰਨ ਉਂਗਲਾਂ, ਦੋ ਦੋ ਢਾਈ ਢਾਈ, ਤਿੰਨ ਤਿੰਨ ਉਂਗਲਾਂ, ਦੋ ਉਂਗਲਾਂ ਤੋਂ ਘੱਟ ਤਾਂ ਹੋਵੇ ਨਾ। ਵਿੱਚ ਫੁੱਟ ਆਉਂਦੀ ਆਪੇ, ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਦਬਾ ਦਿਓ, ਤਾਂ ਕਿ ਆਪਾਂ ਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਬਹੁਤ ਬਹੁਤ ਧੰਨਵਾਦ।